ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਸਾਹਮਣੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨਾਲ ਸੰਬੰਧਿਤ ਕਵਿਤਾ ਬੋਲਣ ਜਾ ਰਹੀ ਹਾਂ। ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਮੇਰੀ ਕਵਿਤਾ ਵਧੀਆ ਲੱਗੇਗੀ। ਕੁਝ ਕਸ਼ਮੀਰੀ ਪੰਡਿਤ ਆ ਕੇ ਬੋਲੇ ਸਤਿਗੁਰ ਨੂੰ, ਬੋਲੇ ਸਤਿਗੁਰ ਨੂੰ ਜੀ ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ, ਜੀ ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ। ਦਿੱਲੀ ਤਖਤ ਤੇ ਬੈਠਾ ਔਰੰਗਜ਼ੇਬ ਕਸਾਈਏ, ਦਿੱਲੀ ਤਖਤ ਤੇ ਬੈਠਾ ਔਰੰਗਜ਼ੇਬ ਕਸਾਈਏ, ਤੱਕੇ ਨਾਲ ਹੀ ਸਾਡੇ ਜੰਜੂ ਜਾਂਦਾ ਲਾਈਏ, ਤੱਕੇ ਨਾਲ ਹੀ ਸਾਡੇ ਜੰਜੂ ਜਾਂਦਾ ਲਾਈਏ। ਉਜਾੜਨ ਉੱਤੇ ਆਇਆ ਹੱਸਦੇ ਵੱਸਦੇ ਵਿਹੜੇ ਨੂੰ, ਉਜਾੜਨ ਉੱਤੇ ਆਇਆ ਹੱਸਦੇ ਵੱਸਦੇ ਵਿਹੜੇ ਨੂੰ, ਜੀ ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ, ਜੀ ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ। ਥੱਕ ਗਏ ਆ ਕਰ ਕਰਕੇ ਫਰਿਆਦਾਂ ਥਾਂ ਥਾਂ ਤੇ, ਥੱਕ ਗਏ ਆ ਕਰ ਕਰਕੇ ਫਰਿਆਦਾਂ ਥਾਂ ਥਾਂ ਤੇ, ਵਿੱਚ ਵਿਚਾਲੇ ਛੱਡਣ ਵਾਲੇ ਮਿਲਦੇ ਰਾਹਾਂ ਤੇ, ਵਿੱਚ ਵਿਚਾਲੇ ਛੱਡਣ ਵਾਲੇ ਮਿਲਦੇ ਰਾਹਾਂ ਤੇ। ਸਾਰੇ ਦਾਮਨ ਛੱਡ ਕੇ ਫੜਿਆ ਦਾਮਨ ਤੇਰੇ ਨੂੰ, ਸਾਰੇ ਦਾਮਨ ਛੱਡ ਕੇ ਫੜਿਆ ਦਾਮਨ ਤੇਰੇ ਨੂੰ, ਜੀ ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ, ਜੀ ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ। ਸਤਿਗੁਰ ਬੋਲੇ ਸਾਨੂੰ ਸਿੱਖਿਆ ਸਾਡੇ ਪੁਰਖਾਂ ਦੀ, ਸਤਿਗੁਰ ਬੋਲੇ ਸਾਨੂੰ ਸਿੱਖਿਆ ਸਾਡੇ ਪੁਰਖਾਂ ਦੀ, ਆਕੜ ਪੰਨ ਕੇ ਰੱਖਿਓ ਐਸੇ ਮੁਗਲਾਂ ਤੁਰਕਾਂ ਦੀ, ਆਕੜ ਪੰਨ ਕੇ ਰੱਖਿਓ ਐਸੇ ਮੁਗਲਾਂ ਤੁਰਕਾਂ ਦੀ। ਅਸੀਂ ਡੁੱਬਣ ਨਾ ਦਈਏ ਤੁਹਾਡੇ ਧਰਮ ਦੇ ਬੇੜੇ ਨੂੰ, ਅਸੀਂ ਡੁੱਬਣ ਨਾ ਦਈਏ ਤੁਹਾਡੇ ਧਰਮ ਦੇ ਬੇੜੇ ਨੂੰ, ਜੀ ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ, ਜੀ ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ। ਇਸ ਘਰ ਦੀ ਮਰਿਆਦਾ ਬਾਂ ਜਿੰਨਾ ਦੀ ਫੜ ਲਈਏ, ਇਸ ਘਰ ਦੀ ਮਰਿਆਦਾ ਬਾਂ ਜਿੰਨਾ ਦੀ ਫੜ ਲਈਏ, ਲੱਖ ਵੈਰੀ ਵੀ ਆ ਜੇ ਸੀਸ ਤਲੀ ਤੇ ਧਰ ਦਈਏ, ਲੱਖ ਵੈਰੀ ਵੀ ਆ ਜੇ ਸੀਸ ਤਲੀ ਤੇ ਧਰ ਦਈਏ, ਕਿਵੇਂ ਉਹ ਰੰਗਾ ਪਾਉ ਹੱਥ ਜਨੇਊ ਤੇਰੇ ਨੂੰ, ਕਿਵੇਂ ਉਹ ਰੰਗਾ ਪਾਉ ਹੱਥ ਜਨੇਊ ਤੇਰੇ ਨੂੰ, ਜੀ ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ, ਜੀ ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ। ਗੁਰੂ ਤੇਗ ਬਹਾਦਰ ਸੀਸ ਕਟਾ ਕੇ ਦੱਸਿਆ ਲੋਕਾਂ ਨੂੰ, ਗੁਰੂ ਤੇਗ ਬਹਾਦਰ ਸੀਸ ਕਟਾ ਕੇ ਦੱਸਿਆ ਲੋਕਾਂ ਨੂੰ, ਨਾ ਡਰਾਉਣਾ ਨਾ ਹੈ ਡਰਨਾ ਦੱਸਿਆ ਲੋਕਾਂ ਨੂੰ, ਨਾ ਡਰਾਉਣਾ ਨਾ ਹੈ ਡਰਨਾ ਦੱਸਿਆ ਲੋਕਾਂ ਨੂੰ। ਸੀਸ ਚੁਕਾਵੇ ਅਮਰ ਵਰਾਣੇ ਵਾਲਾ ਸਤਿਗੁਰ ਨੂੰ, ਸੀਸ ਚੁਕਾਵੇ ਅਮਰ ਵਰਾਣੇ ਵਾਲਾ ਸਤਿਗੁਰ ਨੂੰ, ਜੀ ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ, ਜੀ ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ। ਕੁਝ ਕਸ਼ਮੀਰੀ ਪੰਡਿਤ ਆ ਕੇ ਬੋਲੇ ਸਤਿਗੁਰ ਨੂੰ, ਕੁਝ ਕਸ਼ਮੀਰੀ ਪੰਡਿਤ ਆ ਕੇ ਬੋਲੇ ਸਤਿਗੁਰ ਨੂੰ, ਜੀ ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ, ਜੀ ਤੁਸੀਂ ਬਚਾਓ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।